ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਾਰਿਆਂ ਦਾ। ਸੋ ਕੈਨੇਡਾ 2023 ਦੇ ਵਿੱਚ ਕੌਣ ਕੌਣ ਜਾ ਸਕੇਗਾ, ਸਭ ਤੋਂ ਇੰਪੋਰਟੈਂਟ ਸਵਾਲ ਹੈ ਜੀ, ਅਤੇ ਇਹਦੇ 2 ਦਾ ਪੁਆਇੰਟ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਅੱਜ ਦੇ ਇਸ ਸ਼ੋਅ ਦੇ ਵਿੱਚ। ਸੋ ਇਸ ਸ਼ੋਅ ਨੂੰ ਐਂਡ ਤੱਕ ਜ਼ਰੂਰ ਦੇਖੋ। ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਸ ਦੇ ਡਾਇਰੈਕਟਰ ਗਗਨਦੀਪ ਸਿੰਘ ਜੀ, ਸਵਾਗਤ ਹੈ ਜੀ। ਥੈਂਕ ਯੂ ਦੀਪਕ ਜੀ, ਐਂਡ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਗਗਨ ਜੀ, 2023 ਦੇ ਵਿੱਚ ਜਿਹਨੇ ਕੈਨੇਡਾ ਜਾਣਾ ਹੈ, ਕਿਹੜੇ ਕਿਹੜੇ ਪੁਆਇੰਟਸ ਨੇ ਜਿਨ੍ਹਾਂ ਦਾ ਧਿਆਨ ਰੱਖੇ? ਸਰ ਦੇਖੋ, ਆਲਮੋਸਟ ਜਿੱਦਾਂ ਆਪਾਂ ਪਹਿਲੇ ਵੀ ਇਸ ਬਾਰੇ ਕਾਫੀ ਗੱਲਾਂ ਕੀਤੀਆਂ, ਲੇਕਿਨ ਯੈਸ, ਕਲੈਰਿਟੀ ਆਲਰੇਡੀ ਕੈਨੇਡਾ ਨੇ ਵੀ ਦਿੱਤੀ ਹੈ ਔਰ ਬੱਚਿਆਂ ਨੂੰ ਵੀ ਉਹ ਚੀਜ਼ ਦੀ ਸਮਝ ਲੱਗ ਚੁੱਕੀ ਹੈ। ਜਿਹੜੇ ਧਿਆਨ ਦੇਣ ਵਾਲੀ ਚੀਜ਼ਾਂ ਹੈਗੀਆਂ, ਅਗਰ ਉਹ ਬੱਚਾ ਆਪਣਾ ਵੀਜ਼ਾ ਲੈਣਾ ਚਾਹੁੰਦਾ ਹੈ, ਤਾਂ ਸਭ ਤੋਂ ਪਹਿਲੀ ਚੀਜ਼ ਉਹਦੇ ਅਕੈਡਮਿਕਸ। ਅਕੈਡਮਿਕਸ ਵਿੱਚ ਅਗਰ ਉਹ ਓਵਰਆਲ ਪਰਸੈਂਟ ਆਪਣੀ 60 ਅਬਵ ਰੱਖਦਾ ਪਿਆ, ਪਲੱਸ ਨਾਲ ਦੇ ਨਾਲ ਜਿਹੜੇ ਕੋਰ ਸਬਜੈਕਟ ਉਹਦੇ ਹੈਗੇ ਨੇ, ਮੇਨ ਬੇਸਿਕ 4 ਸਬਜੈਕਟ ਜਿਹਨੂੰ ਕਹਿ ਲਈਏ, ਅਗਰ ਉਹਦੇ ਵਿੱਚ ਵੀ ਆਪਣੀ ਪਰਸੈਂਟੇਜ ਨੂੰ 65 ਅਬਵ ਰੱਖ ਕੇ ਚੱਲਦਾ ਪਿਆ, ਸੋ ਉਹ ਚੀਜ਼ ਪਹਿਲਾ ਪੁਆਇੰਟ। ਦੂਸਰਾ ਪੁਆਇੰਟ, ਆਇਲਸ 6 ਨੋਟ ਲੈਸ ਦੈਨ 6 ਬੈਂਡ ਅਗਰ ਹੈਗੇ ਨੇ ਬੱਚੇ ਦੇ ਕੋਲ, ਰਾਈਟ। ਤੀਸਰਾ ਪੁਆਇੰਟ, ਕੋਰਸ ਜਿਹੜਾ ਆਪਾਂ ਅੱਗੇ ਸਿਲੈਕਟ ਕੀਤਾ ਹੈ ਕੈਨੇਡਾ 'ਚ, ਜਿਹੜਾ ਜਾ ਕੇ ਆਪਾਂ ਪੜ੍ਹਾਈ ਕਰਨਾ ਚਾਹੁੰਦੇ ਹਾਂ, ਉਹਦਾ ਕੀ ਪ੍ਰੋਗਰੈਸ਼ਨ, ਯਾਨੀ ਸਟੱਡੀ ਪ੍ਰੋਗਰੈਸ਼ਨ ਕੀ ਹੈ। ਬੇਸਿਕ ਜਨਰਿਕ ਕੋਰਸਿਸ ਲੈ ਕੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਅਗਰ ਸਪੈਸ਼ਲਾਈਜੇਸ਼ਨ ਕੋਰਸਿਸ ਵਿੱਚ ਅਗਰ ਜਾ ਰਹੇ ਹੋ ਔਰ ਉਹਦਾ ਆਪਣਾ ਜਿਹੜਾ ਇੱਥੇ ਸਟੱਡੀ ਕੀਤੀ ਉਸ ਤੋਂ ਐਡਵਾਂਸ ਲੈਵਲ ਅੱਗੇ ਪੜ੍ਹਨਾ ਚਾਹੁੰਦੇ ਹੋ, ਉਹ ਚੀਜ਼ ਤੁਹਾਨੂੰ ਦੇਖਣ ਦੀ ਬਹੁਤ ਜ਼ਰੂਰੀ ਹੈ। ਫਿਊਚਰ ਪ੍ਰੋਗਰੈਸ਼ਨ ਕੀ ਹੈ, ਯਾਨੀ ਕਿ ਜਦੋਂ ਤੁਸੀਂ ਉਹ ਕੋਰਸ ਕੀਤਾ ਇੰਡੀਆ ਵਿੱਚ, ਵਾਪਸ ਆ ਕੇ ਇੱਥੇ ਆ ਕੇ ਉਸ ਕੋਰਸ ਦੇ ਰਿਗਾਰਡਿੰਗ ਅੱਗੇ ਦਾ ਕੀ ਤੁਹਾਡਾ ਉਹ ਸਰਟੇਨਿਟੀ ਪਲਾਨਸ ਬਣਨਗੇ। ਮਤਲਬ ਇਹ ਵੀ ਦੱਸਣਾ ਜ਼ਰੂਰੀ ਹੈ ਗਗਨ ਜੀ, ਕਿ ਜੇ ਇਹ ਕੋਰਸ ਮੈਂ ਸਿਲੈਕਟ ਕਰਦਾ ਤਾਂ ਮੈਨੂੰ ਇੰਡੀਆ ਆ ਕੇ ਕੀ ਨੌਕਰੀ ਮਿਲੂਗੀ ਕਿ ਨਹੀਂ? ਬਿਲਕੁਲ ਸਰ, ਦੇਖੋ ਅਗਰ ਮੈਂ ਕੋਈ ਕੋਰਸ ਸਿਲੈਕਟ ਕਰ ਰਿਹਾ, ਬੇਸ਼ੱਕ ਅਗਰ ਇੰਡੀਆ 'ਚ ਹੀ ਕਿਉਂ ਨਹੀਂ ਕਰ ਰਿਹਾ, ਤਾਂ ਮੈਂ ਉਸ ਕੋਰਸ ਨੂੰ ਅਗਰ ਸਿਲੈਕਟ ਆਪਟ ਕੀਤਾ ਤਾਂ ਕਿਸੇ ਪਰਪਸ ਵਾਸਤੇ ਹੀ ਕੀਤਾ, ਕਿ ਤਾਂ ਕਿ ਮੈਨੂੰ ਉਹ ਕੋਰਸ ਕੰਪਲੀਟ ਕਰਨ ਤੋਂ ਬਾਅਦ ਇੱਥੇ ਹੀ ਆਪਣੇ ਮੁਲਕ ਵਿੱਚ ਵੀ ਇੱਕ ਜੋਬ ਜਿਹੜੀ ਮੈਂ ਦੇਖੀ ਹੋਈ ਹੈ, ਆਪਣੀ ਉਸ ਚੀਜ਼ ਨੂੰ ਸਮਝਿਆ ਹੋਇਆ ਕਿ ਮੈਂ ਇਸ ਜੋਬ ਨੂੰ ਜੁਆਇਨ ਕਰਨਾ, ਬਟ ਉਹਦੀ ਜਿਹੜੀ ਉਹ ਰਿਕੁਆਇਰਮੈਂਟ ਹੈ ਉਹ ਮੇਰੇ ਕੋਲ ਮਿਸਿੰਗ ਹੈ, ਇਸੇ ਕਰਕੇ ਮੈਂ ਉਸ ਕੋਰਸ ਨੂੰ ਆਪਟ ਕੀਤਾ ਤਾਂ ਕਿ ਮੈਂ ਉਹ ਰਿਕੁਆਇਰਮੈਂਟ ਫੁਲਫਿਲ ਕਰਕੇ ਈਜ਼ਲੀ ਉਸ ਜੋਬ ਨੂੰ ਅਵੇਲ ਕਰ ਸਕਾਂ। ਸੋ ਇਹ ਬਹੁਤ ਵੱਡਾ ਪੁਆਇੰਟ ਹੈ ਜਿਹੜਾ ਸਮਝਣ ਦੀ ਬਹੁਤ ਲੋੜ ਹੈ, ਔਰ ਇਹੀ ਉਹ ਚੀਜ਼ ਵੀਜ਼ਾ ਆਫਿਸਰਸ ਵੀ ਕਾਫੀ ਵਾਰੀ ਪਿੱਛੇ, ਜਿਹੜਾ ਰੀਸੈਂਟ ਅਗਰ ਗੱਲ ਕਰੀਏ, ਜਿਹੜੇ ਪਿੱਛੇ ਬੱਚਿਆਂ ਨੂੰ ਰਿਫਿਊਜ਼ਲਸ ਆਏ ਉਹਨਾਂ ਦੇ ਵਿੱਚ ਵੀ ਇਹ ਚੀਜ਼ ਨਿਕਲ ਕੇ ਆਈ ਕੇਪ ਨੋਟਸ ਵਿੱਚ ਉਹਨਾਂ ਦੇ, ਕਿ ਜਿਹਦੇ ਵਿੱਚ ਉਹਨਾਂ ਨੇ ਸਾਫ਼ ਤੌਰ 'ਤੇ ਇਹ ਮੈਨਸ਼ਨ ਕੀਤੀ ਹੋਈ ਸੀ ਚੀਜ਼, ਕਿ ਸਾਨੂੰ ਤੁਹਾਡੇ ਇੰਟੈਂਸ਼ਨਸ ਹੀ ਨਹੀਂ ਕਲੀਅਰ ਹੈਗੇ ਨੇ ਕਿ ਤੁਸੀਂ ਇਹ ਕੋਰਸ ਅਗਰ ਕਰ ਰਹੇ ਹੋ ਤਾਂ ਕਿਸ ਪਰਪਸ ਤੋਂ ਕਰ ਰਹੇ ਹੋ। ਸੋ ਇਹ ਸਾਰੀ ਚੀਜ਼ ਹੈ, ਇਸੇ ਕਰਕੇ ਮੈਂ ਇਸ ਪੁਆਇੰਟ ਨੂੰ ਵੀ ਰੱਖਿਆ, ਰਾਈਟ। ਸੋ ਤੁਹਾਡਾ ਅਕੈਡਮਿਕਸ ਹੋ ਗਏ, ਆਇਲਸ ਦਾ ਸਕੋਰ ਹੋ ਗਿਆ, ਤੁਹਾਡੇ ਪਲੱਸ ਕੋਰਸ ਦਾ ਅੱਗੇ ਦਾ ਜਿਹੜਾ ਸਿਲੈਕਸ਼ਨ ਹੈ ਰਿਲੇਵੈਂਟ ਟੂ ਯੋਰ ਸਟੱਡੀ ਹੋਣਾ ਚਾਹੀਦਾ, ਸਟੱਡੀ ਪ੍ਰੋਗਰੈਸ਼ਨ ਬਹੁਤ ਮੈਟਰ ਕਰੇਗਾ, ਪਲੱਸ ਤੁਹਾਡਾ ਫਿਊਚਰ ਪ੍ਰੋਗਰੈਸ਼ਨ ਕੀ ਹੈ ਉਸ ਸਟੱਡੀ ਨੂੰ ਕਰਨ ਤੋਂ ਬਾਅਦ, ਕੀ ਉਹਦਾ ਪ੍ਰੋਗਰੈਸ਼ਨ ਉਹ ਬਹੁਤ ਮੈਟਰ ਕਰੇਗਾ, ਪਲੱਸ ਤੁਹਾਡੇ ਫੰਡਸ, ਯਾਨੀ ਕਿ ਸਾਲ ਦੀ ਫੀਸ ਜਿਹੜੀ ਆਪਾਂ ਸ਼ੋਅ ਕੀਤੀ ਹੈ, ਅਗਰ 2 ਸਾਲ ਦੀ ਕੋਰਸ ਵਿੱਚ ਤੁਸੀਂ ਗਏ ਹੋ, ਸਾਲ ਦੀ ਫੀਸ ਆਲਰੇਡੀ ਜਾਂਦੀ ਜਾਂਦੀ ਹੈ ਕੈਨੇਡਾ ਦੇ ਵਿੱਚ, ਉਸ ਤੋਂ ਨੈਕਸਟ ਈਅਰ ਦੀ ਜਿਹੜੀ ਫੀਸ ਹੈ ਉਹਦੇ ਇਕੁਅਲੈਂਟ ਤੁਹਾਡੇ ਕੋਲ ਫੰਡਸ ਹੈਗੇ ਨੇ, ਤਾਂ ਕਿ ਤੁਸੀਂ ਆਪਣੇ ਉਸ ਸਟੱਡੀ ਨੂੰ ਸਿਕਿਓਰ ਕਰ ਸਕੋ, ਈਜ਼ਲੀ ਕਰ ਸਕੋ, ਕੋਈ ਇੱਦਾਂ ਦੀ ਦਿੱਕਤ ਨਾ ਆਏ ਤੁਹਾਡੇ ਉੱਤੇ, ਫਾਈਨੈਂਸ਼ਲੀ ਤੁਸੀਂ ਕਿੰਨੇ ਕੁ ਸਾਊਂਡ ਹੋ, ਉਹ ਸਾਰੀ ਚੀਜ਼ਾਂ ਮੈਟਰ ਕਰੇਗੀ। ਸੋ ਇਹ ਸਾਰੇ ਉਹ ਪੁਆਇੰਟਸ ਹੈਗੇ ਨੇ, ਅਗਰ ਬੱਚਾ ਇਹ ਗੈਦਰ ਕਰ ਲੈਂਦਾ ਆਪਣੀ ਇੱਕ ਫਾਈਲ ਲਗਾਉਣ ਤੋਂ ਪਹਿਲਾਂ, ਇਨ ਚੀਜ਼ਾਂ ਨੂੰ ਬਣਾ ਲੈਂਦਾ ਔਰ ਉਨ ਪੁਆਇੰਟਸ ਬੇਸਿਸ 'ਤੇ ਆਪਣੀ ਫਾਈਲ ਨੂੰ ਅੱਗੇ ਲੈ ਕੇ ਜਾਂਦਾ, ਡੈਫੀਨੇਟਲੀ ਉਹ ਬੱਚਾ ਵੀਜ਼ਾ ਵੀ ਲੈ ਸਕਦਾ ਹੈ ਫਿਰ। ਸੋ ਸਟੂਡੈਂਟਸ, ਮੈਂ ਲਾਸਟ 'ਤੇ ਇਹੀ ਕਹਿਣਾ ਚਾਹੂੰਗਾ ਕਿ ਇਹ ਬੜੇ ਇੰਪੋਰਟੈਂਟ ਪੁਆਇੰਟਸ ਨੇ, ਇਹਨੂੰ ਸਿਰਫ ਇੱਕ ਵੀਡੀਓ ਵਾਂਗੂ ਦੇਖ ਕੇ ਭੁੱਲ ਨਾ ਜਾਇਓ, ਇਹਨੂੰ ਜ਼ਰੂਰ ਇੰਪਲੀਮੈਂਟ ਕਰਿਓ, ਅਤੇ ਬੈਸਟ ਆਫ ਲੱਕ ਹੈ ਤੁਹਾਡੇ ਵਾਸਤੇ। ਇਹ ਸਾਰੇ ਪੁਆਇੰਟ ਤੁਹਾਡੀ ਜ਼ਰੂਰ ਹੈਲਪ ਕਰਨਗੇ ਜਦੋਂ ਤੁਸੀਂ ਕੈਨੇਡਾ ਵਾਸਤੇ ਆਪਣੀ ਫਾਈਲ ਲਗਾਓਗੇ। ਬਹੁਤ ਬਹੁਤ ਧੰਨਵਾਦ। ਥੈਂਕ ਯੂ ਜੀ।